किसानी अंदोलन विच सरगर्म पंजाबी अदाकार दीप सिद्धू लगातार पिंड पिंड जा के लोगों नूं किसान अंदोलन नूं होर मजबूत करन दा होका दे रहे ने। इसे कड़ी तहत अज दीप सिद्धू खन्ना नेड़े जोधवाल पिंड पहुंचे। दीप सिद्धू ने की कहा, आओ तुहानूं सुणाउंदे आं इस वीडियो दे विच। देखो जी, अंदोलन तां साडा हुण असीं पिछले 7-8 महीनियां तों निरंतर लगातार कर रहे हैं, है ना। किसान अंदोलन तो आपके हकों वास्ते या तुसी ये कह लो जिहड़े नवें कानून लागू होए आ उन्होंने रद्द कराउण वास्ते, क्योंकि वह लोगों के हित च नहीं आ, किसानों के हित च नहीं आ, मजदूरों के हित च नहीं आ। सो उन्होंने रद्द कराउण वास्ते असी आरंभ किया। पंजाब वास्ते एक सभ्याचारक मसला भी आ, जिहड़ा किसान अंदोलन आ उह सभ्याचार नूं भी बचाउण दा, जिहड़ा एक पूंजीवाद आ, कैपीटलिस्टिक सोसाइटी आ, उहदे खिलाफ़ असी आवाज़ बुलंद की आ। सो किसान अंदोलन का जिहड़ा दायरा वह भी बहुत बड़ा, उहदा दृष्टिकोण भी बहुत बड़ा। सो इस करके जे आपां किसान अंदोलन नूं किवें देखण दी गल करदे आ, हो सकदा सरकार इस ढंग नाल ना समझदी होवे जिवें लोकां ने इस पूरी गल नूं समझिया। सो इत्थे ही कॉन्फ्लिक्ट अराइज़ होया जी। मैं यही आस करदा भी सरकार भी इन्हां गल्लां नूं समझे तां कि लोकां नूं उहनां दे हक दे विच इन्हां कानूनां नूं रद्द करे। सिद्धू साहब, जिवें कि तुहाडे ते इलैक्शन उहनां दा एलीगेशन लाए भी इह एजेंसियां दे बंदे ने, हाँ जी, ते तुसीं उहनां नूं किस तरह देख रहे हो जिहड़े लोकां नूं तुहाडे ते एलीगेशन लाए? नहीं भाई जी, ये गल पता की हुंदी है, जदों ये साढ़े च कई वारी गल सानू सीखनी पऊगी। एक विचारधारा काम कर रही हुंदी है हर जगह ते, जे वो विचारधारा लीडरशिप दी होवे, मान लो अज किसान लीडरशिप आ जो कि साढ़े सत्कारयोग आ, है ना, पर उन्हां दी एक जे विचारधारा होवे, जे तुसीं उहदे नाल सहमत हो तां फिर तां सब ठीक आ, जे तुसीं उहदे नाल सहमत नहीं हो, कोई थोड़ी जी वक्री गल करते हो, तो उन्होंने उदों ही कह देना भी ये बंदा सरकार दा, ये बंदा एजेंसियां दा, उहदा आधार कुछ नहीं हुंदा। फिर जिहड़ियां मैं गल्लां करदा वो या तो एजेंसियां या सरकार दे किते फिट बैंदियां होण या उहदा कोई आधार होवे, उहदा आधार कुछ नहीं आ, बस वो गल ही कह देनी आ। सो ये सानू सीखना पऊगा भी जे असी सवाल पुछदे हाँ या कि माड़ा मोटा क्रिटिसाइज भी करते हैं, वह मतलब ऑपोजिशन नहीं हुंदा, वह मतलब ये नहीं है भी असी प्रो स्टेट हैं या सरकार दे बंदे हाँ। साड़ी विचारक वखरेवें हो सकते हैं, उन्हां विचारक वखरेवें नूं समझदे होए भी कट्ठे बहना ही मैच्योरिटी हुंदी है। सिद्धू साहब, जिहड़े तुसीं अज पिंडां विच दौरे करने शुरू करे, हाँ जी, की लगदा कि इलैक्शन आउंदे के तुसीं इलैक्शन लड़ोगे? नहीं जी, मैं इलैक्शन नहीं लड़ रहा, इलैक्शन वास्ते नहीं। इत्थे पंजाब दी एक जिहड़ी आपदा होंद दा मसला बनिया होया, ये जिहड़ी किसानी संघर्ष साडे लई इहदे च जित के आउणा बड़ा जरूरी आ, क्योंकि वह जित ने पंजाब नूं एक नवीं सेध देनी आ, एक नवां पंजाब सिरजना। ते जे किते रब ना करे निराशा आ गई तो बड़े लंबे समय तक लोकां ने उठना नहीं मुड़ के। ਨੌਜਵਾਨ ਜੋ ਵੀ ਤੁਹਾਨੂੰ ਆਈਡੀਅਲਸ ਹੁੰਦੇ ਨੇ, ਜੇ ਲੱਗਦਾ ਤੁਹਾਨੂੰ ਇਲੈਕਸ਼ਨ ਲੜਨਾ ਪਿਆ ਤਾਂ ਤੁਸੀਂ ਲੜੋਗੇ? ਨਹੀਂ ਦੇਖੋ, ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਉਹ ਅਸੀਂ ਹਮੇਸ਼ਾ ਇਹਨਾਂ ਗੱਲਾਂ 'ਚ ਖਤਾ ਖਾ ਜਾਂਦੇ ਹਾਂ। ਪਹਿਲਾਂ ਸਾਨੂੰ ਆਏ ਹਾਂ ਆਹ ਵੀ ਰਾਜਨੀਤੀ ਹੋ ਰਹੀ ਆ, ਉਹ ਇਸ ਵਾਰੀ ਇਲੈਕਸ਼ਨ ਲੜਨ ਦਾ ਬਹੁਤ ਕੱਚੀ ਕਣਕ ਵੱਢਣ ਵਾਲੀ ਗੱਲ ਹੋਊਗੀ ਉਹ, ਕਿਉਂਕਿ ਜਿਹੜਾ ਬੰਦਾ ਮਾੜਾ ਜਿਹਾ ਉੱਠਦਾ ਉਹਨੂੰ ਆਏ ਉਹਨੂੰ ਕਰ ਦਿੰਦੇ ਆ, ਜਾਂ ਤਾਂ ਲੋਕ ਜਾਂ ਉਹਨੂੰ ਆਪ ਵੀ ਹੁੰਦਾ ਵੀ ਪਹਿਲਾਂ ਪਾਵਰ ਲੈ ਲਓ, ਕਿਵੇਂ ਨਾ ਕਿਵੇਂ ਪਾਵਰ ਲੈ ਲਓ, ਔਰ ਪਾਵਰ ਲੈ ਕੇ ਉਹਨੇ ਵੀ ਉਹੋ ਜਿਹਾ ਹੀ ਹੋ ਜਾਣਾ ਹੁੰਦਾ, ਕਿਉਂਕਿ ਇੱਕ ਡੈਮੋਕਰੇਟਿਕ ਸ਼ਿਫਟ ਜਾਂ ਇੱਕ ਡੈਮੋਕਰੇਟਿਕ ਚੇਂਜ ਨਹੀਂ ਆਉਂਦੀ ਜਦੋਂ ਤੱਕ ਲੋਕਾਂ 'ਚ ਉਹ ਗੱਲ ਸਮਝ ਨਾ ਆਵੇ ਨਾ। ਦੇਖੋ, ਪਾਵਰ ਕ੍ਰੀਏਸ਼ਨ ਆ ਜਿਹੜੀ ਉਹ ਸਰਕਾਰ ਕਰਦੀ ਆ, ਪਰ ਲੋਕ ਇਸ਼ੂਜ਼ ਸੈੱਟ ਕਰਦੇ ਆ, ਅਸਲ ਮੁੱਦਿਆਂ 'ਤੇ ਲੋਕ ਲਿਆਉਂਦੇ ਆ ਪੋਲੀਟੀਸ਼ੀਅਨਸ ਨੂੰ। ਸੋ ਬੜਾ ਇੱਕ ਫਾਈਨ ਸੁਮੇਲ ਆ ਜਿਹੜਾ ਸਾਨੂੰ ਉਹ ਬੈਲੈਂਸ ਬਣਾ ਕੇ ਚੱਲਣਾ ਪਊਗਾ। ਪਹਿਲਾਂ ਲੋਕਾਂ 'ਚ ਇੱਕ ਜਾਗਰੂਕਤਾ ਲਿਆ ਕੇ ਫਿਰ ਤੁਹਾਨੂੰ ਦਿਖੂਗਾ ਜਿਹੜੇ ਲੀਡਰ ਵੀ ਪੈਦਾ ਹੋਣਗੇ ਉਹ ਫਿਰ ਕੰਮ ਕਰਨਗੇ ਪੰਜਾਬ ਵਾਸਤੇ। ਜੇ ਅਸੀਂ ਆਈ ਕੱਚੇ ਪੈਰੀ ਲੀਡਰ ਪੈਦਾ ਕਰਨ ਲੱਗ ਗਏ ਫਿਰ ਜਿਹੜੇ ਪੁਰਾਣੇ ਲੀਡਰ ਸੀ ਅਤੇ ਨਵੇਂ ਜਿਹੜੇ ਹੋਣਗੇ ਉਹਨਾਂ 'ਚ ਬਾਹਲਾ ਕੋਈ ਫਰਕ ਨਹੀਂ ਹੋਣਾ। ਪੰਜਾਬ ਦੀ ਸੱਤਾ 'ਚ ਨਵੀਂ ਪਾਰਟੀ ਦੇਖਣ ਨੂੰ ਮਿਲ ਸਕਦੀ ਹੈ? ਬਿਲਕੁਲ ਮਿਲ ਸਕਦੀ ਹੈ ਜੀ, ਬਿਲਕੁਲ ਮਿਲ ਸਕਦੀ ਆ। ਇਕੱਲੀ ਕਿਸਾਨ ਯੂਨੀਅਨ ਨਹੀਂ, ਸਾਡੀ ਸੰਗਤ ਹੀ ਮੈਨੂੰ ਲੱਗਦਾ ਇਸ ਵੇਲੇ ਇਹ ਧਾਰੀ ਬੈਠੀ ਆ ਵੀ ਕੋਈ ਨਵੀਂ ਗੱਲ ਕਰੋ ਅਤੇ ਨਵੇਂ ਕੋਈ ਚੰਗੇ ਬੰਦੇ ਜਿਹੜੇ ਲੋਕਾਂ ਦੇ ਵਿੱਚੋਂ ਉੱਠਣ, ਲੋਕਾਂ ਦੀ ਗੱਲ ਕਰਨ ਅਤੇ ਇਹਨਾਂ ਦੇ ਭਲੇ ਦੀ ਖਾਤਰ ਸਿਆਸਤ ਕਰਨ, ਉਹੋ ਜਿਹੇ ਬੰਦੇ ਚਾਹੀਦੇ ਆ ਜੀ ਪੰਜਾਬ ਨੂੰ। ਦਿੰਦੇ ਨੇ ਤਾਂ ਐਮਐਲਏ ਦੀ ਸੀਟ 'ਤੇ ਲੜੋਗੇ? ਨਹੀਂ ਜੀ, ਨਹੀਂ ਲੜਾਂਗੇ ਜੀ, ਕਿਉਂਕਿ ਹਜੇ ਮੇਰੇ ਖਾਤਰ ਜਿਹੜਾ ਮੇਰਾ ਕੰਮ ਕਰਨ ਵਾਲਾ ਉਹ ਬੜਾ ਕੁਛ ਪਿਆ। ਸੋ ਐਮਐਲਏ ਦੀ ਇੱਕ ਸੀਟ 'ਤੇ ਲੜਨਾ ਮੈਂ ਆਪਣੇ ਆਪ ਨੂੰ ਰਿਸਟ੍ਰਿਕਟ ਕਰ ਲੂੰਗਾ, ਲਿਮਿਟਿਡ ਕਰ ਲੂੰਗਾ। ਇਹ ਜ਼ਰੂਰ ਆ ਵੀ ਲੜਾਵਾਂਗੇ ਜ਼ਰੂਰ, ਉਹਨਾਂ ਚੰਗੇ ਬੰਦਿਆਂ ਦੀ ਜਾ ਕੇ ਮਦਦ ਜ਼ਰੂਰ ਕਰਾਂਗੇ ਜਿਹੜੇ ਬੰਦੇ ਡਿਜ਼ਰਵ ਕਰਦੇ ਆ ਵੀ ਉਹ ਵਿਧਾਨ ਸਭਾ 'ਚ ਬੈਠੇ ਹੋਣ ਜਾਂ ਪਾਰਲੀਮੈਂਟ 'ਚ ਬੈਠੇ ਹੋਣ, ਉੱਥੇ ਜਾ ਕੇ ਲੋਕਾਂ ਦੇ ਹੱਕ ਸੱਚ ਦੀ ਆਵਾਜ਼ ਕਰਨ। ਦੀਪ ਸਿੱਧੂ ਅਤੇ ਲੱਖਾ ਸਦਾਣਾ, ਹਾਂਜੀ, ਬੱਬੂ ਮਾਨ, ਤਿੰਨਾਂ ਨੂੰ
ਨਹੀਂ ਜੀ ਦੇਖੋ ਤਿੰਨੇ ਆਪਦੀ ਆਪਦੀ ਜਗ੍ਹਾ ਕੰਮ ਕਰ ਰਹੇ ਆ, ਤਿੰਨੇ ਆਪਦੀ ਆਪਦੀ ਜਗ੍ਹਾ ਕੰਟਰੀਬਿਊਟ ਕਰ ਰਹੇ ਆ ਜਿੰਨਾ ਕੁ ਕਰ ਸਕਦੇ ਆ, ਹੈ ਨਾ। ਸੋ ਲੱਖੇ ਦੀ ਬਹੁਤ ਵੱਡੀ ਕੰਟਰੀਬਿਊਸ਼ਨ ਆ, ਬੜੀ ਵੱਡੀ ਆਪਾਂ ਕਹਿ ਲਈਏ। ਦੇਖੋ ਕੋਈ ਉਹਦਾ ਪਾਸਟ ਹੁੰਦਾ ਸੀ, ਉਸ ਪਾਸਟ ਨੂੰ ਫੜ ਕੇ ਜੇ ਆਪਾਂ ਬੰਦਿਆਂ ਨੂੰ ਹੁਣ ਤੱਕ ਐਂ ਜੱਜ ਕਰਦੇ ਜਾਈਏ ਵੀ ਨਹੀਂ ਯਾਰ ਇਹ ਤਾਂ ਕਿਸੇ ਟਾਈਮ ਕਿਸੇ ਹੋਰ ਸਰਗਰਮੀ 'ਚ ਰਿਹਾ, ਹੈ ਨਾ। ਬੰਦੇ ਬਦਲ ਜਾਂਦੇ ਹੁੰਦੇ ਆ, ਬਦਲ ਕੇ ਬੰਦੇ ਬੜੀ ਕਿਉਂਕਿ ਇਹਦਾ ਅਸੀਂ ਦੇਖਿਆ ਇਤਿਹਾਸ 'ਚ ਸੱਜਣ ਠੱਗ ਕਰਕੇ ਗੁਰੂ ਸਾਹਿਬ ਨੇ ਕਿਸ ਤਰ੍ਹਾਂ ਮਿੰਟਾਂ 'ਚ ਬਦਲਤੇ। ਸੋ ਬਾਬਾ ਬੰਦਾ ਸਿੰਘ ਬਹਾਦਰ ਮਾਧੋ ਦਾਸ ਤੋਂ ਕਿਵੇਂ ਬਾਬਾ ਬੰਦਾ ਸਿੰਘ ਬਹਾਦਰ ਬਣ ਗਏ, ਹੈ ਨਾ। ਸੋ ਬੰਦੇ ਬਦਲ ਜਾਂਦੇ ਹੁੰਦੇ ਆ, ਉਹ ਲੱਖੇ ਦੀ ਬਹੁਤ ਵੱਡੀ ਕੰਟਰੀਬਿਊਸ਼ਨ ਆ। ਔਰ ਜਿਹੜੇ ਰਾਹ 'ਤੇ ਤੁਰ ਰਿਹਾ ਉਹ ਲੋਕਾਂ ਦੇ ਹੱਕ ਅਤੇ ਸੱਚ ਦੀ ਆਵਾਜ਼ ਬੁਲੰਦ ਕਰਦਾ। ਫਿਰ ਬੱਬੂ ਮਾਨ ਵੀ ਆਪਾਂ ਦੇਖੀਏ ਤਾਂ ਹੋ ਸਕਦਾ ਸਾਡੇ 'ਚ ਸਿਧਾਂਤਕ ਅਤੇ ਵਿਚਾਰ ਧਾਰਕ ਵੱਖਰੇਵੇਂ ਹੋਣ, ਪਰ ਉਹਨਾਂ ਦੀ ਵੀ ਆਪਦੀ ਕੰਟਰੀਬਿਊਸ਼ਨ ਆ। ਉਹ ਵੀ ਸਮੇਂ ਸਮੇਂ ਤੋਂ ਕਿਸਾਨਾਂ ਦੇ ਨਾਲ ਖੜ੍ਹੇ ਆ, ਸਮੇਂ ਸਮੇਂ ਤੋਂ ਉਹਨਾਂ ਨੇ ਕਿਸਾਨਾਂ ਦੇ ਨਾਲ ਜਾ ਕੇ ਸਟੇਜ ਤੋਂ ਵੀ ਆਪਦੀ ਆਵਾਜ਼ ਬੁਲੰਦ ਕੀਤੀ, ਸਰਕਾਰਾਂ ਦੇ ਖਿਲਾਫ਼ ਖੜ੍ਹੇ ਆ। ਸੋ ਸਿਧਾਂਤਕ ਵਖਰੇਵਾਂ ਮੇਰਾ ਜ਼ਰੂਰ ਆ, ਪਰ ਇੱਜ਼ਤ ਓਨੀ ਹੀ ਆ ਉਹਨਾਂ ਦੀ, ਅਤੇ ਪਰਸਨਲੀ ਮੈਂ ਉਹਨਾਂ ਦੀ ਬਹੁਤ ਇੱਜ਼ਤ ਕਰਦਾ। ਥੈਂਕ ਯੂ। ਉੱਥੋਂ ਨਿਕਲੇ ਅਤੇ ਮਾਛੀਵਾੜੇ ਦੇ ਜੰਗਲ 'ਚ ਆ ਕੇ ਆਰਾਮ ਕੀਤਾ 3-4 ਘੰਟੇ। ਇੱਥੇ ਮੈਨੂੰ ਲੱਗਦਾ ਪਿੱਛੋਂ ਇੱਕ ਤਾਂ ਭਾਈ ਦਇਆ ਸਿੰਘ ਅਤੇ ਹੋਰ ਨਾਲ ਕੌਣ ਸੀ ਜਦੋਂ ਉਹ ਪਿੱਛੋਂ ਆਏ? ਹਾਂ, ਭਾਈ ਧਰਮ ਸਿੰਘ ਜੀ ਨਾਲ ਸੀ, ਬਾਬਾ ਮਾਨ ਸਿੰਘ। ਹਾਂਜੀ, ਉਹ ਬਾਅਦ 'ਚ ਆਏ ਆ, ਪਰ ਜਦੋਂ 10ਵੇਂ ਪਾਤਸ਼ਾਹ ਇਸ ਜੰਗਲ 'ਚ ਆ ਕੇ ਸੁੱਤੇ, ਇਹਦੇ ਪਿੱਛੇ ਢਾਬ ਸੀ ਮੈਨੂੰ ਲੱਗਦਾ, ਪਾਣੀ ਦੀ ਢਾਬ ਸੀ। ਇਹ ਸਿੰਬੋਲਿਕ ਗੱਲ ਆ। ਅੱਗੇ ਹਜੇ ਵੀ ਸ਼੍ਰੀ ਸਾਹਿਬ ਦਾ ਮੁੱਠਾ ਉਹਨਾਂ ਦੀ ਹੱਥ 'ਚ, ਤਿਆਰ ਬਰ ਤਿਆਰ ਵੀ ਇੱਥੇ ਵੀ ਸਾਰਾ ਪਰਿਵਾਰ ਵਾਰਿਆ ਹੋਵੇ ਬੰਦੇ ਨੇ, ਸਭ ਕੁਝ ਖੋਤਾ ਹੋਵੇ, ਔਰ ਇਕੱਲਾ ਮਾਛੀਵਾੜੇ ਦੇ ਜੰਗਲਾਂ 'ਚ ਸੁੱਤਾ ਪਿਆ। ਪਿੱਛੇ ਪਾਣੀ ਦੀ ਢਾਬ ਆ, ਅਤੇ ਜਿਹੜੇ ਪੱਥਰ ਤੇ ਜਿੱਥੇ ਢੋ ਲਾ ਕੇ ਸੁੱਤੇ, ਹਾਂਜੀ, ਪਿੰਡ ਦਾ ਸਿਰਹਾਣਾ, ਅਤੇ ਇੱਥੇ ਹੱਥ 'ਚ ਸ਼੍ਰੀ ਸਾਹਿਬ ਵੀ, ਜੇ ਹੁਣ ਇੱਥੇ ਵੀ ਆ ਗਿਆ ਤਾਂ ਮੈਂ ਤਿਆਰ ਹਾਂ। ਸੋ ਜਜ਼ਬਾ ਦੇਖੋ, ਇਹ ਜਜ਼ਬੇ ਦੀ ਗੱਲ ਹੀ ਹੈ, ਕਮਾਲ। ਔਰ ਇੱਥੇ ਜਦੋਂ ਆ ਕੇ ਭਾਈ ਦਇਆ ਸਿੰਘ ਨੇ ਠਾਇਆ, ਜਾਂ ਇੱਥੇ ਪਹਿਲਾਂ ਮੈਨੂੰ ਲੱਗਦਾ ਉਹਨਾਂ ਨੇ ਲੱਤਾਂ ਘੁੱਟਣ ਦੀ ਕੋਸ਼ਿਸ਼ ਕੀਤੀ, ਇੱਕਦਮ ਖੜ੍ਹੇ ਹੋ ਗਏ ਉਹ ਵੀ ਤਿਆਰ ਪਰ ਤਿਆਰ। ਸੋ ਇਹੋ ਜਿਹੀ ਕੌਮ ਦਾ ਰਹਿਬਰ, ਤੁਸੀਂ ਰਹਿਬਰ ਬਹੁਤ ਹੋਏ ਆ ਦੁਨੀਆ 'ਤੇ, ਪਰ ਇਹੋ ਜਿਹਾ ਰਹਿਬਰ ਜਿਸ ਨੇ ਸਭ ਕੁਛ ਵਾਰਤਾ, ਇੱਕ ਅੱਲਾ ਯਾਰ ਖਾਂ ਯੋਗੀ ਉਹਨੇ ਲਿਖਿਆ ਸੀ, ਕਹਿੰਦਾ ਕਰਤਾਰ ਕੀ ਸੁਗੰਧ ਹੈ ਨਾਨਕ ਕੀ ਕਸਮ ਹੈ, ਜਿਤਨੀ ਤਾਰੀਫ ਕਰੂੰ ਗੁਰੂ ਗੋਬਿੰਦ ਕੀ ਕੰਮ ਹੈ, ਹਰ ਚੰਦ ਮੇਰੇ ਹੱਥ ਮੇਂ ਪੁਰਜ਼ੋਰ ਕਲਮ ਹੈ, ਸਤਿਗੁਰ ਕੇ ਲਿਖੋ ਵਸਬ ਕਿਆ ਤਾਬੇ ਕੇ ਰਕਮ ਹੈ। ਬਹੁਤ ਵੱਡਾ ਸ਼ਾਇਰ ਹੋਇਆ, ਉਹ ਕਹਿੰਦਾ ਕਰਤਾਰ ਦੀ ਸਹੁੰ ਨਾਨਕ ਦੀ ਕਸਮ, ਜਿੰਨੀ ਤਾਰੀਫ ਕਰਾਂ ਗੁਰੂ ਗੋਬਿੰਦ ਦੀ ਉਨੀ ਕੰਮ। ਔਰ ਇਹ ਕੌਣ ਲਿਖ ਰਿਹਾ? ਇੱਕ ਮੁਸਲਮਾਨ ਬਹੁਤ ਵੱਡਾ ਕਵੀ ਲਿਖ ਰਿਹਾ, ਸਾਡੇ ਵਿਰੋਧੀ ਜਿਨ੍ਹਾਂ ਦੇ ਖਿਲਾਫ਼ ਅਸੀਂ ਲੜੇ ਸਾਰੀ ਉਮਰ, ਜਿਨ੍ਹਾਂ ਦੇ ਖਿਲਾਫ਼ 10ਵੇਂ ਪਾਤਸ਼ਾਹ ਲੜੇ, ਉਹ ਲਿਖ ਰਹੇ ਆ ਵੀ ਮੇਰੇ ਹੱਥ 'ਚ ਜਿਹੜੀ ਕਲਮ ਆ ਨਾ, ਇਹਦੇ 'ਚ ਬਹੁਤ ਵੱਡਾ ਜ਼ੋਰ ਆ, ਪਰ ਮੈਂ ਸਤਿਗੁਰ ਦੇ ਗੁਰੂ ਗੋਬਿੰਦ ਸਾਹਿਬ ਦੇ ਕੋਈ 2 ਲਫ਼ਜ਼ ਵੀ ਲਿਖਦਾ, ਇਹ ਮੇਰੇ ਵੱਸ ਦੀ ਗੱਲ ਨਹੀਂ। ਸੋ ਉਸ ਰਹਿਬਰ ਦੇ ਅਸੀਂ ਅੰਸ਼ ਬੰਸ਼ ਆ। ਸੋ ਜਦੋਂ ਇਹੋ ਜਿਹੀਆਂ ਕੋਈ ਤਸਵੀਰਾਂ ਦੇਖਦੇ ਹਾਂ, ਉਹ ਆਪਦੇ ਆਪ 'ਚ ਬੜਾ ਕੁਛ ਬਿਆਨ ਕਰਦੀਆਂ। ਇਤਿਹਾਸ ਕਿਸੇ ਨੂੰ ਨਹੀਂ ਬਖਸ਼ਦਾ, ਕਿਸੇ ਨੂੰ ਨਹੀਂ ਬਖਸ਼ਦਾ। ਸਾਨੂੰ ਐਂ ਲੱਗਦਾ ਅਸੀਂ ਗੱਲਾਂ ਲਕੋੜਾਂਗੇ ਜਾਂ ਅਸੀਂ ਗੱਲਾਂ ਨੂੰ ਤੋੜ ਮਰੋੜ ਲਾਂਗੇ, ਨਾ ਤਾਂ ਤੋੜੀਆਂ ਅਤੇ ਮਰੋੜੀਆਂ ਜਾਣ, ਨਾ ਲਕੋਈਆਂ ਜਾਣ। ਇਤਿਹਾਸ ਨਹੀਂ ਬਖਸ਼ਦਾ ਕਿਸੇ ਨੂੰ, ਇਤਿਹਾਸ ਲਿਖਿਆ ਜਾ ਰਿਹਾ। ਇਤਿਹਾਸ 'ਚ ਤੁਹਾਡਾ ਕੀ ਯੋਗਦਾਨ ਹੋਣਾ ਚਾਹੀਦਾ, ਇਹ ਇਕੱਲੇ ਇਕੱਲੇ ਬੰਦੇ ਨੇ ਆਪਦੇ ਅੰਦਰੋਂ ਜ਼ਮੀਰ ਦੀ ਆਵਾਜ਼ ਸੁਣ ਕੇ ਡਿਸਾਈਡ ਕਰਨਾ। ਜੇ ਅਸੀਂ ਇਹ ਕਹਿ ਲਾਂਗੇ, ਹੁਣ ਉਹੋ ਜਿਹੇ ਲੀਡਰਾਂ ਨੂੰ, ਉਹੋ ਜਿਹੀਆਂ ਸੰਸਥਾਵਾਂ ਦੇ ਮੁਖੀ ਅਸੀਂ ਥਾਪੇ ਹੋਏ ਆ। SGPC ਜਿਹੜੀ ਸਾਡੀ ਸੰਸਥਾ, ਆਕਸੀਜਨ ਦੇ ਲੰਗਰ ਲਾ ਕੇ ਖੜੇ ਆ, ਤੇ ਜਿਹੜੇ ਇਹ ਬੰਦੇ, ਇਹਨਾਂ ਨੇ ਕੀ ਕੀਤਾ, ਇਹਨਾਂ ਨੇ ਸੇਵਿਆਂ ਦੇ ਰੇਟ ਵੀ ਚੱਕ ਤੇ 4-4-5-5 ਗੁਣਾ, ਲੱਕੜਾਂ ਮਹਿੰਗੀਆਂ ਕਰਤੀਆਂ 4-4-5-5 ਗੁਣਾ। ਰਿਐਕਸ਼ਨ ਸੀ ਉਹ ਕੀ ਸੀ? ਕੋਈ ਇਹੋ ਜਿਹੀ ਰੂਹ ਮੈਨੂੰ ਦੱਸ ਦਿਓ, ਚਾਹੇ ਪ੍ਰਸ਼ਾਸਨ ਦੀ ਹੋਵੇ ਚਾਹੇ ਅਦਰਵਾਈਜ਼ ਹੋਵੇ, ਜਿਹੜੀ ਨੇ ਜਗਾਰਾ ਨਾ ਛੱਡਿਆ ਹੋਵੇ ਵੀ ਯਾਰ ਪੱਲੇ ਪੱਲੇ ਕਰਾ। ਕੋਈ ਰੂਹ, ਇੱਕ ਬੰਦਾ ਹੱਥ ਖੜਾ ਕਰ ਦਿਓ ਜਿਹੜਾ ਇੱਥੇ ਬੈਠਾ ਇਹ ਕਹਿ ਦੇ ਵੀ ਉਹ ਗੱਲ ਜਿਹੜੀ ਹੋਈ ਸੀ ਉਹਦੇ 'ਚ ਤੁਸੀਂ ਪਹਿਲਾਂ ਖੁਸ਼ ਨਹੀਂ ਸੀ। ਉਦੋਂ ਬਾਅਦ ਫਿਰ ਸਰਕਾਰ ਨੇ
उस जबर या जुल्म के खिलाफ आवाज बुलंद करनी। लो एक आप 26 तरीक निशान साहब चलाया सी, उत्थे कुलदीप सिद्धू ने निशान साहब नहीं चलाया, उहदा एक संगत रूपी गल हुई सी, मेरा उहदे च की रोल। खन्ना तो विपिन भारद्वाज, बॉलीवुड तड़का पंजाबी। एंटरटेनमेंट नाल जुड़ी हर एक खबर लई साडा फेसबुक पेज बॉलीवुड तड़का पंजाबी लाइक करो, यूट्यूब चैनल सबसक्राइब करो ते इंस्टाग्राम पेज नू फॉलो करो।